ਤੇ ਸਿੰਗਾਪੁਰ ਦੇ ਆਡੀਟੋਰੀਅਮ ਵਿੱਚ ਮੀਡੀਆ ਦੀ ਭੀੜ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦਾ ਇੰਤਜ਼ਾਰ ਕਰ ਰਹੀ ਸੀ ਕਿ ਉਹ ਕਦੋਂ ਆਉਣਗੇ ਤੇ ਉੱਤਰ ਕੋਰੀਆਈ ਦੇ ਨੇਤਾ ਕਿਮ ਯੋਂਗ ਉਨ ਦੇ ਨਾਲ ਹੋਈ ਮੁਲਾਕਾਤ ਦਾ ਕੀ ਨਤੀਜਾ ਨਿਕਲੇਗਾ ਇਸ ਬਾਰੇ ਵਿੱਚ ਉਹਨਾਂ ਨੂੰ ਜਾਣਕਾਰੀ ਦੇਣਗੇ ਪਰ ਅਚਾਨਕ ਹੀ ਆਡੀਟੋਰੀਅਮ ਵਿੱਚ ਲੱਗੀਆਂ ਦੋ ਵੱਡੀਆਂ ਸਕਰੀਨਾਂ ਤੇ ਇੱਕ ਵੀਡੀਓ ਪਲੇ ਹੋਣ ਲੱਗਦੀ ਹੈ ਤੇ ਰਿਪੋਰਟ ਮੁਤਾਬਕ ਇਸ ਵੀਡੀਓ ਦੇ ਨਾਲ ਹੀ ਇਸ ਤਰ੍ਹਾਂ ਦੇ ਸ਼ਾਰਟ ਦਿਖਾਏ ਜਾਂਦੇ ਨੇ ਜਿਸ ਵਿੱਚ ਉੱਤਰ ਕੋਰੀਆ ਕਿਸੇ ਸਵਰਗ ਤੋਂ ਘੱਟ ਨਹੀਂ ਨਜ਼ਰ ਆ ਰਿਹਾ ਇੱਕ ਸਕਰੀਨ ਤੇ ਪਿਯੋਂਗਚਾਂਗ ਨਜ਼ਰ ਆ ਰਿਹਾ ਤੇ ਮਿਸਰ ਦੇ ਪੈਰਾਮਿਡਸ ਤਾਜ ਮਹਿਲ ਅਤੇ ਲਿੰਕਨ ਮੈਮੋਰੀਅਲ ਵਿਚਾਲੇ ਉੱਤਰ ਕੋਰੀਆ ਦਾ ਝੰਡਾ ਲਹਿਰਾ ਰਿਹਾ ਤੇ ਇੱਕ ਦੂਜੀ ਸਕਰੀਨ ਤੇ ਕਿਮ ਯੋਂਗ ਉਨ ਭੀੜ ਵੱਲ ਹੱਥ ਲਹਿਰਾ ਕੇ ਸਵਾਗਤ ਕਰਦੇ ਨੇ ਜਦਕਿ ਰਾਸ਼ਟਰਪਤੀ ਟਰੰਪ ਉਹਨਾਂ ਦੇ ਦੂਜੇ ਪਾਸੇ ਖੜ੍ਹੇ ਨਜ਼ਰ ਆਉਂਦੇ ਨੇ ਪਹਿਲਾਂ ਤਾਂ ਰਿਪੋਰਟਰਸ ਨੂੰ ਲੱਗਿਆ ਕਿ ਇੱਥੇ ਕੋਈ ਪ੍ਰੋਪੇਗੰਡਾ ਵੀਡੀਓ ਹੈ ਇਸ ਵੀਡੀਓ ਤੋਂ ਸਾਫ਼ ਸੀ ਕਿ ਕਿਮ ਨੂੰ ਇੱਕ ਫੈਸਲਾ ਲੈਣਾ ਹੀ ਸੀ ਤੇ ਇੱਕ ਮਿੰਟ ਬਾਅਦ ਹੀ ਵੀਡੀਓ ਵਿੱਚ ਸੀਨ ਬਦਲ ਜਾਂਦੇ ਨੇ ਤੇ ਫਾਈਟਰ ਜੈਟਸ ਤੋਂ ਇਲਾਵਾ ਮਿਜ਼ਾਈਲਾਂ ਉੱਤਰ ਕੋਰੀਆ ਦੇ ਸ਼ਹਿਰਾਂ ਤੇ ਹਮਲਾ ਕਰਦੀਆਂ ਨਜ਼ਰ ਆਉਣ ਲੱਗ ਜਾਂਦੀਆਂ ਨੇ ਇਸ ਵੀਡੀਓ ਤੋਂ ਬਾਅਦ ਟਰੰਪ ਤੋਂ ਕਈ ਤਰ੍ਹਾਂ ਦੇ ਸਵਾਲ ਪੁੱਛੇ ਗਏ ਤੇ ਸਵਾਲਾਂ ਦੇ ਜਵਾਬ ਦਿੰਦੇ ਸਮੇਂ ਟਰੰਪ ਕਾਫੀ ਕਨਫਿਊਜ਼ ਲੱਗ ਰਹੇ ਸਨ ਉਹ ਵੀਡੀਓ ਦੇ ਬਾਰੇ ਵਿੱਚ ਸਵਾਲ ਪੁੱਛੇ ਜਾਣ ਦੀ ਥਾਂ ਉੱਤੇ ਉਹਨਾਂ ਦੀ ਕਿਮ ਯੋਂਗ ਵਿਚਾਲੇ ਹੋਈ ਮੁਲਾਕਾਤ ਨਾਲ ਜਵਾਬ ਦੇਣ ਲੱਗਦੇ ਨੇ ਤੇ ਉਹਨਾਂ ਤੋਂ ਸਵਾਲ ਕੀਤਾ ਗਿਆ ਕਿ ਕੀ ਉਹ ਇਸ ਗੱਲ ਤੋਂ ਪਰੇਸ਼ਾਨ ਨੇ ਕਿ ਇਸ ਵੀਡੀਓ ਨੂੰ ਕਿਮ ਯੋਂਗ ਇਨ ਇੱਕ ਪ੍ਰੋਪੇਗੈਂਡਾ ਦੇ ਤਰ੍ਹਾਂ ਇਸਤੇਮਾਲ ਕਰ ਸਕਦੇ ਨੇ ਤੇ ਟਰੰਪ ਨੇ ਇਸ ਬਾਰੇ ਵਿੱਚ ਕੋਈ ਜਵਾਬ ਨਹੀਂ ਦਿੱਤਾ ਤੇ ਸਵਾਲ ਨੂੰ ਨਜ਼ਰ ਅੰਦਾਜ਼ ਕਰ ਗਏ ਉਹਨਾਂ ਨੇ ਕਿਹਾ ਕਿ ਉਹ ਇਸ ਗੱਲ ਤੋਂ ਜ਼ਰਾ ਵੀ ਪਰੇਸ਼ਾਨ ਨਹੀਂ ਨੇ ਅਮਰੀਕਾ ਇਸ ਵੀਡੀਓ ਨੂੰ ਦੂਜੇ ਦੇਸ਼ਾਂ ਲਈ ਇਸਤੇਮਾਲ ਕਰ ਸਕਦਾ ਹੈ।